सत श्री अकाल जी, की हाल सारिया दे। उम्मीद करदा तुसीं सारे ठीक होवोगे। असीं तुहाडे प्यार तुहाडियां दुआवां दे नाल बिल्कुल ठीक हाँ। तो तुहाडा दिलों धन्नवाद करदे हां कि तुसीं अपने चैनल नूं मोनेटाइज़ कराउण दे विच पूरा सहयोग दिता। तुसीं भर भर के प्यार, भर भर के कमेंट दिते, सबसक्राइब किया चैनल नूं, जिहदे करके आई थिंक दो तीन महीने, दो ढाई महीने च ही अपना चैनल मोनेटाइज़ हो गया। सारी एलिजिबिलिटीज ओके हो गया, है ना। तो हुण होर ज़्यादा प्यार दिखाओ। हुण आपां इन चैनल नूं बहुत ज़्यादा ग्रो करना है, तो बहुत सोहणी सोहणी इहदे नाल आपां ट्रिप्स ते भी जावांगे। हरेक आप बहुत प्यारी प्यारी वीडियोज़ होर भी अगे प्लैन कर रखिया ने, बहुत कुछ असी सोच रखे भी की कुछ करना है। तो वध तो वध तुसीं शेयर कराया करो, सबसक्राइब कराया करो। आप होर भी ज़्यादा मेहनत करांगे अच्छी वीडियोज़ तुहाडे तक लैके आने वास्ते। तुहानू मैं कहा सी ना कल कि मैं सवेरे साइकलिंग ते जाना है, सवेरे बारिश हो रही है। हुण जे साइकिल ते जांदा तां बारिश हो रही सी, स्कूटी ते भी जाना पॉसीबल नहीं होया, दिक्कत हो गई, है ना। हुण फिर आपां सोचिया भी आपां गड्डी ते लै जांदे आ। आपां जाना गुरुद्वारा सिंह शहीदां ते मत्था टेक के आना है। काफ़ी टाइम हो गया गए नहीं। वैसे साडी उत्थे रैगुलर रूटीन है डेली जाण दी, बट काफ़ी समय तो कदरा कुछ ना कुछ हो रहा सी, अज बारिश पै रही है। वैसे असी साइकिल ते जाना सी, पर किरण कहिंदे सी भी आपां नींद पूरी करनी है, क्योंकि काफ़ी दिनां तों नींद पूरी नहीं हुई, ते भी आपां थोड़ा लेट चलांगे, स्कूटी ते चलांगे। ते स्कूटी ते भी हुण जाण दा प्रोग्राम नहीं बन पाया क्योंकि बारिश हो रही है, ते हुण आपां गड्डी तों ही चले आ। तुहानूं भी जाके दर्शन कराने आ गुरुद्वारा सिंह शहीदां जी दे। ते चलो तुहानूं लै चलिए अपने नाल ते आशीर्वाद लैंदे आ। हाँ, गड्डी ते ही जाना पैना, दसदा मैं कि गड्डी ते ही जा रहा। चको चाबी चक लो, चलिए यार। मैनूं पानी की प्यास लगी, मैनूं एक घुट पानी दे दो थोड़ा जिहा। मेरी बोतल कित्थे है? बोतल नहीं पता मेरी, अंदर अंदर पई होनी। चल दे दो एवं ग्लास दे दो, फिर पानी पी ली पहला। मौसम देखो जी, मौसम, कुदरत दे नज़ारे, बल्ले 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 कुदरत दे नज़ारे देखो। काला बदल, काला बदल, औसम होया पाया मौसम। वैसे इन्हां दिनां च बरसात बहुत जरूरी है, हैं, ठंड लग रही है ना। इन्हां दिनां च बरसात बहुत जरूरी है, क्योंकि जिन्हां जीरियां बीजनियां ने, है ना, झोना लाउणा है, उन्हां दा भी फायदा होएगा। वैसे बरसात थोड़ी अच्छी पैनी चाहिए, वधिया तरीके नाल पैनी चाहिए, होर ज़्यादा। और गर्मी बहुत हुई पी, थोड़ा राहत भी मिलेगी गर्मी तो, मतलब इस बार ठीक होया है बारिश का। वाह जी वाह, किरण नज़ारे नज़ारे, यार किन्ना सोहना मौसम है। कमाल कर रखी है रब ने, शुक्र दाते आ। नजारे ले रहे हो आज? फिर पूरे ठंड लग रही पूरी आज ना, ठंड लग रही। एसी भी बंद कर देने, एसी तो बंद किया है, वैसे ओनली फैन चल रहा है। ओनली फैन चला देने, शीशे खोलने का मेरा दिल कर रहा है, पर नहीं, बारिश खोल नहीं सकते असी। और सोना रहता है इतने काट पै रही ना बारिश। हां, अपने उधर सोसाइटी से तो ज्यादा सी जदों पै रही थी, सोसाइटी नाल ही तो हैगी है। आज ठंड ला रही है पूरी बारिश। हां, मतलब अग्गे भी तीन दिन पई, पर अंदरां च ना ह्यूमस जी हुंदी, ह्यूमिडिटी जी हुंदी, पर अज दे दिन अंदरां च ते बाहर निकलदे आ इन्नी ठंड लग रही है ना, पूरी ठंड लग रही है भी, जिवें अद्धे मामा दे कपड़े पाए ठंड लग रही है। सही गल है, सही गल है। कमाल कर रखी हवा ने, तां मतलब ठंड नहीं, मतलब कूल जिहा मौसम आया है। लो जी, पहुंच गए गुरु महाराज के घरे, ते अज तुहानू दर्शन करवावांगे चंगी तरह। खब्बे पासे गड्डियां खड़ियां करन वास्ते पार्किंग बनी हुई है। हुक्मनामा तुसीं पॉज करके पढ़ सकते हो। मत्था टेक के नीचे आईदा, इत्थे नवीं उसारी की गई सी जिथे महाराज जी के स्वरूप सजाए गए हैं। तो इधरली साइड संगत बैठ के पाठ करती है, गुटका साहब पाए होंगे ने, तुसीं गुटका साहब लैके पाठ कर सकते हो। इस जिधर महाराज जी के स्वरूप रखे गए हैं, चारों पासे दरवाजे ने। इधरली साइड तो तुसीं कड़ाह प्रशादी देग लैके अरदास करवा सकते हो। बहुत सोहना दरबार सजाया गया महाराज का। अज इधर सामने तुम देख रहे हो फ्लैक्सा लगाई गई ने, जिथे वाक लिखे गए हैं, चार साहबजादे बारे लिखे गए, पांच प्यारे बारे लिखे गए। तो आ सामने गोलक बनाई गई है, जिहड़ी ओपन गोलक है कंच की, जिहदे विच तुसी उसारी दे विच
होण वाली जिहड़ी धन राशि की जरूरत पैंदी है अपनी श्रद्धा अनुसार इत्थे चढ़ावा चढ़ा सकदे हो। इधरली साइड जोड़ा घर है ते यह है जी साडा निशान साहिब। इतिहास लिखिया इत्थे भी होया लेकिन इत्थे पोल आ रहा है। मैं क्योंकि तुहानू पढ़ाना चाहना एग्जैक्टली तुसीं पढ़ सकदे हो कि की इतिहास है गुरुद्वारा साहिब जी दा। इत्थे इक बोर्ड लग्या होया तुसीं इत्थों पढ़ियो, पोज करके जरूर पढ़ियो। कर ले दर्शन, अच्छा लग गया। इधर चकना है, मैं भी चकना है। इधर लंगर हाल है, वैसे तो लंगर हॉल की एंट्री उधरों ही होंदी सी पर मैं तुहानू दस्सिया कि इधर उसारी हो रही है तो फिर लंगर हाल की एंट्री इधरली जो गड्डिया की पार्किंग इधरली साइड होंदी है। कर ले जी गुरु महाराज जी के दर्शन, बड़ा सुकून जिहा मिलिया ਇੱਥੇ। ਵੈਸੇ ਕਹਿੰਦੇ ਆਪਾਂ ਜਦੋਂ ਵੀ ਆਉਂਦੇ ਨਾ ਸਕੂਨ ਬਹੁਤ ਜ਼ਿਆਦਾ ਮਿਲਦਾ ਹੈ। ਸ਼ਾਂਤੀ ਸੀ, ਬਿਲਕੁਲ ਸ਼ਾਂਤੀ ਔਰ ਅੱਛਾ ਅੱਛੀ ਪੋਜ਼ਿਟਿਵ ਵਾਈਬਸ ਆਉਂਦੀਆਂ ਨੇ ਹਨਾ। ਕਹਿੰਦੇ ਆਉਣਾ ਚਾਹੀਦਾ ਇੱਥੇ ਯਾਰ, ਔਰ ਸਭ ਥੋੜ੍ਹੇ ਜਿਹਾ ਆਪਣਾ ਬਹਾਨੇ ਬੁਹਾਨੇ ਨਹੀਂ ਆਪਾਂ ਮਾਰਨੇ ਚਾਹੀਦੇ ਆਪਾਂ ਵੀ ਇੱਥੇ ਹੋ ਜਾਓ। ਆਇਓ ਸੜਕਾਂ ਨੇ ਜਿੱਥੇ ਸਾਈਕਲ ਕਰਦੇ ਹਾਂ, ਸਾਈਕਲਿੰਗ ਕਰਦੇ ਹਾਂ। ਗੁਰਦੁਆਰਾ ਸਾਹਿਬ ਤੋਂ ਸਵੇਰੇ ਆ ਕੇ ਮੈਂ ਆਪਣਾ ਮਿਊਜ਼ਿਕ ਦਾ ਵੀ ਕੰਮ ਕਰਨ ਲੱਗ ਗਿਆ ਸੀ ਕਿ ਮੈਂ ਤੁਹਾਨੂੰ ਦੱਸਿਆ ਹੋਇਆ ਕਿ ਮੈਂ ਨਹੀਂ ਸੁਣਾ ਸਕਦਾ ਉਹ ਮਿਊਜ਼ਿਕ ਜਿਹੜਾ ਮੈਂ ਕਿਸੇ ਦਾ ਬਣਾ ਰਿਹਾ ਹੁੰਦਾ ਅਤੇ ਕਿਰਨ ਸੋ ਗਏ ਅਤੇ ਫਿਰ ਸੋ ਗਏ ਪੂਰੀ ਦੁਪਹਿਰ, ਰਾਤ ਵੀ ਸੁੱਤੇ ਰਹੇ, ਲੇਟ ਉੱਠੇ, ਪੂਰੀ ਦੁਪਹਿਰ ਸੁੱਤੀ ਆ, ਹੁਣ ਇਹਦੀ ਨੀਂਦ ਪੂਰੀ ਹੋ ਚੁੱਕੀ। ਹੋ ਗਈ ਨੀਂਦ ਪੂਰੀ ਹੁਣ ਕਿ ਨਹੀਂ ਹੋਈ ਹਲੇ ਵੀ? ਸਵੇਰੇ ਮੈਂ ਪਾਣੀ ਪਾ ਦੇਣਾ ਕਿਰਨ ਦੇ ਉੱਪਰ, 4 ਵਜੇ ਉੱਠ ਕੇ ਪਾ ਰਹਾ ਮੈਂ, ਸੱਚੀ ਪਾ ਦੇਣਾ ਪਾਣੀ ਜੇ ਨਾ ਉੱਡੇ, ਕਿਉਂਕਿ ਮੈਂ ਜਾਣਾ, ਤੁਹਾਨੂੰ ਪਤਾ ਹੀ ਹੈ ਕਿ ਮੈਨੂੰ ਬਹੁਤ ਕਾਹਲੀ ਮੱਚ ਰਹੀ ਢਿੱਡ ਪਤਲਾ ਕਰਨ ਦੀ ਆ ਸਾਈਕਲਿੰਗ ਦੀ, ਕਿਉਂਕਿ ਸਾਈਕਲਿੰਗ ਬਹੁਤ ਕਰਦੇ ਆ ਨਾ, ਇਸ ਕਰਕੇ ਹੁਣ ਬਾਹਲਾ ਹੀ ਚਿਰ ਹੋ ਗਿਆ ਯਾਰ ਸਾਈਕਲਿੰਗ ਨਹੀਂ ਕੀਤੀ। 2 ਮਹੀਨੇ ਹੋ ਹੀ ਗਏ ਨੇ ਰੈਗੂਲਰ ਸਾਈਕਲਿੰਗ ਹੋਈ ਨਹੀਂ, ਮਾੜੀ ਗੱਲ ਹੈ। ਅਤੇ ਹੁਣ ਆਪਾਂ ਲਾਈਵ ਹੋਏ ਸੀ ਅੱਜ, ਅੱਜ ਨਹੀਂ ਵਲੋਗ ਜਿਸ ਦਿਨ ਤੁਸੀਂ ਦੇਖ ਰਹੇ ਹੋ ਉਸ ਦੇ ਅਕੋਰਡਿੰਗ ਤਾਂ ਅਸੀਂ 2 ਦਿਨ ਪਹਿਲਾਂ ਲਾਈਵ ਹੋਇਆ, ਲੇਕਿਨ ਆਪਾਂ ਹੋਇਆ ਅੱਜ ਕਿਹੜਾ ਦਿਨ ਹੈ, ਟਿਊਜ਼ਡੇ। ਟਿਊਜ਼ਡੇ ਵਾਲੇ ਦਿਨ ਆਪਾਂ ਸ਼ਾਮ ਨੂੰ 6:30 ਵਜੇ ਲਾਈਵ ਹੋਏ ਸੀ ਅਤੇ ਬੜਾ ਮਜ਼ਾ ਆਇਆ ਇੰਸਟਾ ਦੇ ਉੱਪਰ ਲਾਈਵ ਹੋਏ ਸੀ, ਗੱਲਾਂ ਕਰਕੇ ਬਹੁਤ ਮਜ਼ਾ ਆਇਆ। ਔਰ ਕੁਸ਼ਚਨਸ ਇੰਨੇ ਪਿਆਰੇ ਪਿਆਰੇ ਪੁੱਛ ਰਹੇ ਸੀ ਤੁਸੀਂ, ਔਰ ਦੁਆਵਾਂ ਦੇ ਰਹੇ ਸੀ, ਰਿਸਪੈਕਟ ਕਰ ਰਹੇ ਸੀ, ਕੁਛ ਮਤਲਬ ਬੜਾ ਮਜ਼ਾ ਆ ਰਿਹਾ ਸੀ ਹੈ ਨਾ। ਅਤੇ ਫਿਰ ਹੋਵਾਂਗੇ ਕਦੇ ਲਾਈਵ, ਦੇਖਾਂਗੇ ਜਦੋਂ ਲੱਗਿਆ ਕਿ ਹੋ ਜਾਣਾ ਚਾਹੀਦਾ ਲਾਈਵ, ਕਿਉਂਕਿ ਕੁਸ਼ਚਨਸ ਜਦੋਂ ਇਕੱਠੇ ਹੋ ਜਾਂਦੇ ਨੇ ਨਾ ਇੰਸਟਾਗ੍ਰਾਮ ਦੇ ਉੱਪਰ ਫਿਰ ਉਸਦੇ ਅਕੋਰਡਿੰਗ ਲਾਈਵ ਹੋਵਾਂਗੇ ਆਪਾਂ ਕੁਸ਼ਚਨਸ ਦੇ ਆਂਸਰ ਦੇਣ ਵਾਸਤੇ ਹਰੇਕ ਮੈਸੇਜ ਦਾ, ਕਿਉਂਕਿ ਰਿਪਲਾਈ ਨਹੀਂ ਕੀਤਾ ਜਾਂਦਾ ਕਈ ਵਾਰ, ਠੀਕ ਹੈ। ਬਾਕੀ ਤੁਸੀਂ ਸਾਡੇ ਵਲੋਗ ਦੇਖ ਰਹੇ ਹੋ, ਸਾਨੂੰ ਬਹੁਤ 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 ਮੋਟੀਵੇਸ਼ਨ ਮਿਲਦੀ ਹੈ ਤੁਹਾਡੇ ਵਿਊਜ਼ ਤੋਂ, ਤੁਹਾਡੇ ਕੁਸ਼ਚਨਸ ਤੋਂ, ਤੁਹਾਡੇ ਲਾਈਕਸ ਤੋਂ, ਤੁਹਾਡੇ ਕਮੈਂਟਸ ਤੋਂ। ਕਰਦੇ ਰਿਹਾ ਕਰੋ ਹੁਣ ਤੁਹਾਨੂੰ, ਕਿਉਂਕਿ ਆਪਾਂ ਕੁਛ ਨੈਕਸਟ ਲੈਵਲ ਕ੍ਰੀਏਟ ਕਰਨ ਦੀ ਸੋਚ ਰਹੇ ਹਾਂ ਵਲੋਗਿੰਗ ਦਾ, ਕਿ ਥੋੜ੍ਹਾ ਹੋਰ ਬੈਟਰ ਕਰੀਏ ਐਕਸਪੀਰੀਅੰਸ, ਤੁਹਾਡੇ ਤੋਂ ਹੀ ਸਿੱਖਦੇ ਹਾਂ ਡੇਲੀ, ਸਿੱਖ ਕੇ ਸਾਨੂੰ ਐਵੇਂ ਲੱਗਦਾ ਵੀ ਹੋਰ ਬੈਟਰ ਬਣਾਉਣੇ ਚਾਹੀਦੇ ਨੇ ਵਲੋਗਸ, ਕਿਉਂਕਿ ਹਾਲੇ ਨਵੇਂ ਹੈ। ਅਤੇ ਬਾਕੀ ਟਰੈਵਲਿੰਗ ਵੀ ਹੁਣ ਅਸੀਂ ਕਰਾਂਗੇ, ਸ਼ੁਰੂ ਕਰਾਂਗੇ ਟਰੈਵਲਿੰਗ, ਕਿਤੇ ਘੁਮਾਇਆ ਕਰਾਂਗੇ, ਤੁਹਾਨੂੰ ਲੈ ਕੇ ਜਾਇਆ ਕਰਾਂਗੇ ਕਿਤੇ। ਬਸ ਤੁਹਾਨੂੰ ਪਤਾ ਥੋੜ੍ਹਾ ਸਕੂਲ ਜਿਹੜਾ ਔਨਲਾਈਨ ਸਕੂਲ ਹੈਗਾ ਉਹਦੇ ਕਰਕੇ ਮੈਂ ਥੋੜ੍ਹਾ ਬਾਉਂਡ ਰਹਿੰਦਾ, ਉਸ ਚੱਕਰ ਮਿਊਜ਼ਿਕ ਕਰਕੇ ਥੋੜ੍ਹਾ ਬਾਉਂਡ ਰਹਿੰਦਾ, ਲੇਕਿਨ ਫਿਰ ਵੀ ਕੁਛ ਨਾ ਕੁਛ ਮੈਨੇਜ ਕਰ ਰਹੇ ਹਾਂ ਵੀ ਜਲਦੀ ਅਸੀਂ ਜਲਦੀ ਟਾਈਮ ਨਿਕਲ ਜਾਇਆ ਕਰ ਅਸੀਂ ਕਿਤੇ ਘੁੰਮਣ ਜਾਈਏ, ਔਰ ਤੁਹਾਨੂੰ ਸਾਰੀ ਟ੍ਰਿਪਸ 'ਤੇ ਲੈ ਕੇ ਚੱਲੀਏ। ਪਲੈਨ ਚੱਲ ਰਿਹਾ ਸਾਡਾ, 1-2 ਥਾਂ ਦੀ ਬੜੀ ਜ਼ਬਰਦਸਤ ਟ੍ਰਿਪਸ ਨੇ, ਲੰਬੀਆਂ ਟ੍ਰਿਪਸ ਨੇ, ਅਤੇ ਤੁਹਾਨੂੰ ਲੈ ਕੇ ਚੱਲਾਂਗੇ ਉਸਦੇ ਉੱਪਰ। ਜਲਦੀ ਬਣਾਵੇ ਰੱਬ ਸਾਡਾ ਪਲੈਨ, ਅਤੇ ਫਿਰ ਤੁਹਾਨੂੰ ਸਾਂਝਾ ਵੀ ਕਰਾਂਗੇ ਕਿੱਥੇ ਜਾ ਰਹੇ ਹਾਂ। ਕੀ ਬਣਾ ਰਹੇ ਹੋ ਕਿਨੂੰ? ਮਸਰਾਂ ਦੀ ਦਾਲ ਨਾਲ ਰੋਟੀ ਲਾਉਂਗਾ। ਚਾਵਲ ਖਾਈਏ? ਰਾਈਸ ਖਾਣੇ ਆ। ਰਾਈਸ ਖਾਣੇ ਨੇ ਮਸਰਾਂ ਦੀ ਦਾਲ ਨਾਲ? ਹਾਂ ਦੇਖ ਲਓ ਕੋਈ ਰਾਈਸ ਬਣਾ। ਯੈਸ ਮਸਰਾਂ ਰਾਈਸ ਖਾਣੇ ਨੇ। ਹਾਂ ਹੋ ਗਈ, ਰਾਈਸ ਹਲਕੇ ਥੋੜੇ ਜਿਹਾ ਬਣਾ ਲਿਓ। ਪਿਆਜ਼ ਦੀ ਚੋਟੀਆਂ ਛੁਪੀਆਂ ਹੁਣੇ ਆਪਾਂ ਲਾਈਵ ਹੋ ਗਿਆ ਦੇਸੀ ਬੋਲ ਬੋਲ ਕੇ ਭੁੱਖ ਲੱਗੀ। ਵੈਸੇ ਇੰਨਾ ਤੇ ਮੈਂ ਬੋਲੀ ਨਹੀਂ ਜ਼ਿਆਦਾ, ਮਤਲਬ ਛਿੱਪੀ ਬੋਲੇ ਆ। ਮੈਂ ਕਿਤੇ ਬੋਲਿਆ? ਮੈਂ ਘੱਟ ਹੀ ਬੋਲਦੀ ਸੀ, ਇਹ ਬੋਲਦੇ ਜ਼ਿਆਦਾ। ਮੈਂ ਬੋਲਿਆ ਨਹੀਂ ਕਰਦਾ। ਕਿਸੇ ਨੇ ਕਮੈਂਟ ਕੀਤਾ ਸੀ ਵੀਰ ਜੀ ਬਹੁਤ ਸੋਹਣਾ ਬੋਲਦੇ ਨੇ। ਹੈਂ ਮੈਂ ਤਾਂ ਦੱਸਿਆ ਨਹੀਂ, ਮੈਂ ਕਿਹਾ ਤੁਸੀਂ ਐਵੇਂ ਜ਼ਿਆਦਾ ਖੁੱਲ ਜਾਓਗੇ। ਸਹੀ ਗੱਲ, ਅੱਗੇ ਮੈਂ ਬੜਾ ਮੋਟਾ ਜਲਦੀ ਜ਼ਿਆਦਾ ਬੋਲ ਜਾਊਂਗਾ, ਅੱਗੇ ਨਹੀਂ ਖਰਾਬ ਹੈਗਾ ਨਹੀਂ, ਮੈਂ ਦੱਸਿਆ ਨਹੀਂ ਤੁਹਾਨੂੰ।
ਮੈਂ ਵੀ ਦੱਸਿਆ ਮੈਂ ਵੀ ਇੱਕ ਕਮੈਂਟ ਪੜਿਆ ਸੀ ਤੁਹਾਡੇ ਬਾਰੇ ਕੀ ਇਹ ਕਿਉਂ ਦੱਸਾਂ ਮੈਂ ਤਾਂ ਦੱਸਿਆ ਨਾ ਹੁਣ ਤੁਹਾਨੂੰ ਹੁਣ ਤਾਂ ਦੱਸਿਆ ਨਾ ਮੈਂ ਨਹੀਂ ਦੱਸਦਾ ਕਿਉਂ ਮੈਂ ਨਹੀਂ ਦੱਸਦਾ ਆ ਕੀ ਮੈਸੇਜ ਆਇਆ ਮੈਨੂੰ ਕਹਿੰਦੇ ਤੁਹਾਡਾ ਵਾਈਫਾਈ ਦਾ ਪੈਕ ਖਤਮ ਹੋਣ ਵਾਲਾ ਜਲਦੀ ਰੀਚਾਰਜ ਕਰ ਲਓ ਆਪਣਾ ਰੀਚਾਰਜ ਤਾਂ ਹੋ ਲਾ ਕਿ ਨਾ ਆਪਣਾ ਤਾਂ 6 ਮਹੀਨੇ ਦਾ ਕੀਤਾ ਹੋਇਆ ਪਤਾ ਨਹੀਂ ਕਿਉਂ ਭੇਜਿਆ ਉਹਨਾਂ ਨੇ ਇਕੱਠਾ ਹੀ ਪੈਕ ਹੈਗਾ 6 ਮਹੀਨੇ ਕਿ 3 ਮਹੀਨੇ 4 ਮਹੀਨੇ ਹਾਂ 6 ਮਹੀਨੇ ਹੈਗੇ ਨੇ 6 ਮਹੀਨੇ ਹੈਗੇ ਨੇ ਉਹ ਆਪਾਂ ਨੂੰ 1 ਮਹੀਨੇ ਦਾ ਐਕਸਟਰਾ ਮਿਲਿਆ ਸੀ ਨਾ ਜ਼ਿਆਦਾ ਰੀਚਾਰਜ ਕਰਾਉਣ ਦਾ ਯਾਰ ਬੜੀ ਹੁਣ ਨਾ ਮੈਨੂੰ ਸੱਚੀ ਦੱਸਾਂ ਮੈਨੂੰ ਸੱਚੀ ਬੜੀ ਭੁੱਖ ਲੱਗ ਰਹੀ ਹੈ ਮੈਨੂੰ ਆ ਬੜੀ ਭੁੱਖ ਲੱਗ ਰਹੀ ਹੈ ਇਹ ਚੌਲ ਕਿੰਨੀ ਦੇਰ ਚ ਬਣ ਜਾਣਗੇ ਵੈਸੇ ਚੌਲਾਂ ਨੂੰ ਟਾਈਮ ਲੱਗੂਗਾ ਰੋਟੀ ਛੇਤੀ ਬਣ ਜਾਊਗੀ ਪਰ ਜੇ ਤੁਸੀਂ ਦਿਲ ਚੋਰ ਖਾਣ ਨੂੰ ਕਰ ਰਹੇ ਹੋ ਰੋਟੀ ਖਾ ਲਓ ਬਸ ਮੈਂ ਆ ਕਰਕੇ ਮੈਂ ਚੋਰ ਫਿਰ ਚੋਰੀ ਧਰ ਦੋ ਕੋਈ ਨਹੀਂ ਜਿਸ ਵੇਲੇ ਵੇਟ ਕੀਤੀ ਥੋੜੀ ਹੋਰ ਵੇਟ ਕਰ ਲੈਂਦੇ ਆ ਆਇਲ ਫੜਾਇਓ ਤੁਸੀਂ ਇਹ ਕਿਹੜਾ ਬਣਾ ਜਿਹੜਾ ਮਰਜ਼ੀ ਸੇਮ ਦੇ ਦੋ ਸੇਮ ਹੀ ਸਰੋਂ ਦਾ ਯੂਜ਼ ਕਰਦੇ ਨਾ ਫੈਂਡੀ ਯੂਜ਼ ਕਰਦੇ ਯੈਸ ਸਰੋਂ ਦਾ ਤੇਲ ਉਹ ਵੀ ਆਰਗੇਨਿਕ ਇਹ ਸਭ ਤੋਂ ਬੈਸਟ ਹੈ ਰਿਫਾਈਨਡ ਤਾਂ ਵੈਸੇ ਹੀ ਨੁਕਸਾਨ ਕਰਦਾ ਹੈ ਪਰ ਕੁੱਕਰ ਵੀ ਬਸ ਸਟੀਲ ਦਾ ਯੂਜ਼ ਕਰਦੇ ਹਾਂ ਜ਼ਿਆਦਾਤਰ ਜਦੋਂ ਕੋਈ ਜ਼ਿਆਦਾ ਜਣੇ ਆ ਜਾਣੇ ਫਿਰ ਕਿਰਨ ਦੋ ਕੁੱਕਰ ਘਾਲਾ ਮਾਲਾ ਕਰ ਜਾਂਦੇ ਨੇ ਦੋ ਕੁੱਕਰਾਂ ਨਾਲ ਇਸ ਜਿਹਾ ਕੁੱਕਰ ਠੀਕ ਰਹਿੰਦਾ ਹੈ ਜਿਹੜੇ ਬੋਤਲਾਂ ਖਰਾਬ ਹੋ ਗਈਆਂ ਨੇ ਤਾਂ ਲਾਈਟਾਂ ਜਗਦੀਆਂ ਨੇ ਉਹਦੀਆਂ ਜਗ ਰਹੀਆਂ ਨੇ ਯਾਰ ਸੈੱਲ ਪੈਣ ਵਾਲੇ ਹੋ ਗਏ ਨੇ ਇਹਨਾਂ ਦੇ ਕੋਈ ਨੀ ਕਰਨਾ ਕਿਚਨ ਬਹੁਤ ਸਾਫ ਹੈ ਦੇਖੋ ਮਾੜੀ ਹੈ ਤੁਹਾਨੂੰ ਲੱਗ ਰਹੀ ਦੇਖੋ ਜਿਹੜੇ ਦੇਖ ਰਹੇ ਹੋ ਕਿਚਨ ਕਿਸੇ ਐਂਗਲ ਤੋਂ ਲੱਗ ਰਹੀ ਗੰਦੀ ਕੋਈ ਮਿੱਟੀ ਨਹੀਂ ਸਾਫ ਹੈ ਕੁਛ ਨਹੀਂ ਕਰਨਾ ਮੈਡਮ ਮੈਂ ਮੰਮੀ ਨੂੰ ਫੋਨ ਕਰ ਦੇਣਾ ਫਿਰ ਤੁਸੀਂ ਕਹੋਗੇ ਮੰਮੀ ਸ਼ਿਕਾਇਤਾਂ ਲਾਉਂਦਾ ਹਾਂ ਫਿਰ ਐ ਨਹੀਂ ਕਰਨਾ ਬਾਈ ਕੰਮ ਜਿਸ ਤੱਕ ਪਰਫੈਕਟਲੀ ਡਾਕਟਰ ਹਰੀ ਝੰਡੀ ਨਹੀਂ ਦਿੰਦਾ ਨਾ ਡਾਕਟਰ ਨੇ ਕਹਿਣਾ ਵੀ ਯੈਸ ਸ਼ੀ ਕੈਨ ਡੂ ਵਰਕ ਨਾਓ ਉਸ ਟਾਈਮ ਤੁਸੀਂ ਸਫਾਈ ਕਰਨੀ ਹੈ ਸਿੱਧੀ ਗੱਲ ਹੈ ਆਪਾਂ ਡਾਕਟਰ ਥੋੜ੍ਹੀ ਹਾਂ ਡਾਕਟਰ ਕਹੂਗਾ ਵੀ ਨਾ ਹੁਣ ਠੀਕ ਹੈ ਵੀ ਇਹ ਹੁਣ ਕੰਮ ਕਰ ਸਕਦੀ ਹੈ ਤਾਂ ਫਿਰ ਆਪਾਂ ਉਸ ਦਿਨ ਅਕੋਰਡਿੰਗ ਦੇਖਾਂਗੇ ਔਰ ਜਿਸ ਦਿਨ ਮੈਨੂੰ ਦਿਖ ਗਿਆ ਵੀ ਮੈਂ ਕਿਤੇ ਬਾਹਰ ਹਾਂ ਅਤੇ ਕਿਰਨ ਲੱਗੇ ਹੋਏ ਫਿਰ ਤਾਂ ਟੈਟਣ ਖੜਕ ਪਈਆਂ ਮੈਨੂੰ ਪਤਾ ਲੱਗੇਗਾ ਓਦਾਂ ਨਹੀਂ ਕਹਿ ਰਿਹਾ ਮੈਨੂੰ ਤੁਹਾਡੀ ਹੈਲਥ ਤੋਂ ਪਤਾ ਲੱਗ ਜਾਏਗਾ ਬੋਡੀ ਹੈਲਥ ਤੋਂ ਹੀ ਪਤਾ ਲੱਗ ਜਾਏਗਾ ਜਿਸ ਦਿਨ ਉਹਦੇ ਮੈਂ ਰੋਕ ਰਿਹਾ ਸੀ ਨਾ ਜਿਸ ਦਿਨ ਇਹਨੇ ਲਿਵਿੰਗ ਏਰੀਆ ਸਾਫ਼ ਕੀਤਾ ਡੀਪ ਭੁੱਖੇ ਹੈ ਨਾ ਸ਼ਾਮ ਨੂੰ ਸੌਣ ਲੱਗੇ ਕਹਿੰਦੇ ਮੇਰੀ ਬੋਡੀ 'ਚ ਨਾ ਸੇਕ ਨਿਕਲ ਰਿਹਾ ਫਿਰ ਸਵੇਰੇ ਮੈਨੂੰ ਫੇਰ ਕਿਹਾ ਮੈਂ ਲੜ ਪਿਆ ਮੈਂ ਕਿਹਾ ਨਿਕਲੀ ਜੇ ਮੈਂ ਕਿਹਾ ਮੈਂ ਹੁਣ ਕੀ ਕਰਾਂ ਕਿਉਂਕਿ ਫਿਰ ਮੈਂ ਛੱਡ ਵੀ ਨਹੀਂ ਸਕਦਾ ਨਾ ਇੱਦਾਂ ਮੈਂ ਇਹ ਵੀ ਨਹੀਂ ਕਹਿ ਸਕਦਾ ਵੀ ਕੀ ਕਰਾਂ ਯਾਰ ਫਿਰ ਮੈਂ ਲੜ ਪਿਆ ਨਾ ਨਾਲ ਮੈਂ ਵੀ ਤੁਹਾਨੂੰ ਕਿਹਨੇ ਕੌਣ ਕਹਿੰਦਾ ਕਰੋ ਅਤੇ ਹੁਣ ਜਿਹਨੇ ਕੀਤੀ ਦਿਮਾਗ ਹੀ ਪਤਾ ਨਹੀਂ ਕਿਵੇਂ ਦਾ ਯਾਰ ਪਤਾ ਮੈਂ ਬਿਮਾਰ ਹਾਂ ਮੇਰਾ ਦਿਮਾਗ ਬਿਲਕੁਲ ਸਹੀ ਹੈ ਠੀਕ ਨਹੀਂ ਹੈ ਮੈਨੂੰ ਲੱਗਦਾ ਕੋਈ ਪ੍ਰੋਬਲਮ ਹੋਈ ਹੈ ਤੁਹਾਨੂੰ ਚੈੱਕ ਕਰਾਉਣਾ ਵਿਆਹ ਥੋੜ੍ਹੀ ਹੁੰਦਾ ਬੰਦਾ ਬਿਮਾਰ ਹੋਵੇ ਕੰਮ ਕਰਨਾ ਕੋਈ ਕੰਮ ਨਹੀਂ ਕੋਈ ਕੰਮ ਨਹੀਂ ਅਚਾਰ ਖਾਣ ਨੂੰ ਲੈ ਜਾਂਦੇ ਆ ਉਹ ਆਪਣੀ ਇੱਕ ਉਹ ਅਲੱਗ ਦੀ ਹੈ ਨਾ ਇੱਕ ਭੈਣੀ ਸਾਹਿਬ ਵਾਲੇ ਭੈਣੀ ਸਾਹਿਬ ਵਾਲੇ ਲਗਾਉਂਦੇ ਨੇ ਜਿਹੜੇ ਨਹੀਂ ਯਾਰ ਉਹ ਅਚਾਰ ਤਾਂ ਹਾਂ ਪਿੰਡ ਦਾ ਅਚਾਰ ਵੀ ਵਧੀਆ ਹੈ ਵੈਸੇ ਅੰਬ ਦਾ ਪਰ ਇੱਥੋਂ ਮਲਟੀ ਮਿਲ ਜਾਂਦੇ ਨੇ ਅਲੱਗ ਅਲੱਗ ਤਰ੍ਹਾਂ ਦੀ ਹਾਂ ਉਹ ਲੈ ਆਉਂਦੇ ਹਾਂ ਕੱਲ੍ਹ ਲੈ ਆਵਾਂਗੇ ਠੀਕ ਹੈ ਨੌ ਵਜੇ ਤੱਕ ਸੋ ਜਾਣਾ ਆਰਾਮ ਦੇ ਨਾਲ ਸਵੇਰੇ 4 ਵਜੇ ਉੱਠ ਖੜਨਾ ਔਰ ਮੈਂ ਹੈ ਸਵੇਰੇ ਜਾਣਾ ਹੀ ਜਾਣਾ 100% 100% ਮਤਲਬ ਫਿਰ ਪਿੰਡ ਚਲੇ ਗਏ ਸਾਈਕਲਿੰਗ ਵਾਲਾ ਹੁਣ ਪ੍ਰੋਪਰ ਬਣ ਗਿਆ ਮੁਕਰੋਗੇ ਤਾਂ ਨਹੀਂ ਡਨ ਹੈ ਜੇ ਤੈਨੂੰ ਸਵੇਰੇ ਸਾਡੇ ਮਤਲਬ
ਕੱਲ ਦੇ ਜਿਹੜਾ ਕੱਲ ਵਲੋਗ ਦੇਖੋਗੇ ਨਾ ਜਦੋਂ ਤੁਹਾਨੂੰ ਸਾਈਕਲਿੰਗ ਨਾ ਦਿਖੀ ਇਸ ਦਾ ਮਤਲਬ ਕਿਰਨ ਮੁੱਕਰ ਗਏ ਉੱਠੇ ਨਹੀਂ ਸਵੇਰੇ ਇਹ ਕਹਿਣਾ ਬੜਾ ਸੌਖਾ ਹੁੰਦਾ ਰਾਤ ਨੂੰ ਕਹਿ ਕੇ ਸੋਣਾ ਵੀ ਸਵੇਰੇ ਉੱਠਣਾ ਹੈ ਜਦੋਂ ਸਵੇਰੇ ਅਲਾਰਮ ਵੱਜਦਾ ਨਾ ਜੀਕਰ ਤਾਂ ਫੋਨ ਤੋੜਦੀ ਵੀ ਵੱਜਿਆ ਕਿੱਦਾਂ किरण ने सब्जी भी बना लेनी है की पाया बिच सिंपल जी सब्जी अचार है कोई नहीं कल आवांगे अचार तो करतियां लाइटा बंद वाह जी सही गल है किन्ने जिन्नी उड़ीक कर लो जिन्नी उड़ीक ना ना रहन दो यार ना मेरा बीपी ज्यादा वधदा है नहीं बिल्कुल लाइट से जिन्ना भी खा ले हां खाऊंगा मेरे भी कट लगया फिर भी आ भी खाना पक्की मैं देख ला कितना कट है देखो कितने गंदे हैं ठीक है यार हां यार बढ़िया थोड़ा दिल कर रहा है चोल ते दाल खान लो मैं स्पेशल चोल कह किरण नु बना लो चोल खाने आ फिर अंदर जाने तो सोइए टाइम सिर सवेरे टाइम साढ़े अठ पौने नौ हो गए ने हाँ तो टाइम सिर सोइए सवेरे जो जाने का साइकिल हाँ ता ही नींद आएगी जेत नहीं भी जाते सो जाएंगे बटन बटन बंद किया सो जो वैसे जो बटन होंगे अपने बटन बंद किया सो जो है ना वधिया होंगे ना बटन ऑन कि करना ये भी ठीक है ना ना ऑटोमेटिक ऑन हो जाता बटन अलार्म लाते ना ऑटोमेटिक बटन ऑन हो जाता वैसे पर हम जो सोने की कोशिश करा तो जाके साढ़े नौ अद्धा घंटा लग जूगा सोते सोते चलो पहला खा लिए तो मिलते हैं जी कल तो एक नवे ब्लॉग में उम्मीद करता तुम साढ़े ब्लॉग बहुत पसंद करते हो तो कल मिलेंगे एक नवे ब्लॉग कल मिलेंगे एक नवे ब्लॉग उदों तक बाय बाय।